ਨੰਬੜਦਾਰ ਗਗਨਦੀਪ ਸਿੰਘ ਕੋਟਲੀ ਪਿੰਡ ਮੇਰਾ ਕੋਟਲੀ ਹੈ ਜੀ ਜ਼ਿਲ੍ਹਾ ਲੁਧਿਆਣਾ ਜੀ ਡਾਕਖਾਨਾ ਭੱਠਾ ਧੂਆ ਤਹਿਸੀਲ ਜਗਰਾਉਂ ਡਿਸਟ੍ਰਿਕਟ ਲੁਧਿਆਣਾ ਜੀ ਲੰਬੜਦਾਰ ਜੀ ਤੁਸੀਂ ਲੰਬੜਦਾਰ ਕਦੋਂ ਤੋਂ ਅਤੇ ਕਿਵੇਂ ਬਣੇ ਮੈਂ ਪਹਿਲਾਂ ਮੇਰੇ ਲੰਬੜਦਾਰ ਸਰਦਾਰ ਮਲਕੀਤ ਸਿੰਘ ਸੀਗੇ ਜੀ ਮੇਰੇ ਦਾਦਾ ਜੀ ਸੀਗੇ ਉਹਨਾਂ 2016 ਡੈਥ ਹੋ ਗਈ ਸੀਗੀ ਉਸ ਤੋਂ ਬਾਅਦ 2017 ਦੇ ਵਿੱਚ ਮੈਂ ਲੰਬੜਦਾਰ ਬਣਿਆ ਜੀ ਮੈਨੂੰ ਪਿੰਡ ਦੇ ਵਿੱਚ ਕਿਸੇ ਨੇ ਮੇਰੇ ਬਰਾਬਰ ਕੋਈ ਪੇਪਰ ਨਹੀਂ ਭਰੇ ਉਹ ਮੈਨੂੰ ਸਾਰਿਆਂ ਨੇ ਸਰਪੰਚ ਜੀ ਦਾ ਲੰਬੜਦਾਰ ਬਣਾਇਆ ਜੀ ਇੱਕ ਪਿੰਡ ਦਾ ਲੰਬੜਦਾਰ ਕਿਹੋ ਜਿਹਾ ਹੋਣਾ ਚਾਹੀਦਾ ਲੰਬੜਦਾਰ ਪਿੰਡ ਦਾ ਜੀ ਇਮਾਨਦਾਰ ਸਭ ਤੋਂ ਹੋਣਾ ਚਾਹੀਦਾ ਨਿਰਪੱਖ ਹੋਣਾ ਚਾਹੀਦਾ ਜੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ ਜੀ ਉਹਨੂੰ ਇੱਕ ਲੰਬੜਦਾਰ ਦੇ ਕੀ ਅਧਿਕਾਰ ਹੁੰਦੇ ਨੇ ਅਤੇ ਕੀ ਕੰਮ ਅਧਿਕਾਰ ਲੰਬੜਦਾਰ ਦੇ ਜੀ ਹੁਣ ਇੱਕ ਤਾਂ ਜਿਵੇਂ ਕੋਈ ਪਿੰਡ ਦਾ ਕੋਈ ਵੀ ਕੰਮ ਆ ਜੀ ਸਰਕਾਰੀ ਕੰਮ ਦੀ ਸ਼ਨਾਖਤ ਕਰਨੀ ਜੀ ਬਾਕੀ ਹੁਣ ਰਜਿਸਟਰ ਜ਼ਮੀਨ ਹੁੰਦੀ ਹੈ ਜ਼ਮੀਨ ਦਾ ਕੋਈ ਵੀ ਜਿਹਨੇ ਕੋਈ ਰਜਿਸਟਰੀ ਕਰਵਾਉਣੀ ਹੈ ਪਿੰਡ 'ਚ ਉਹਦੀ ਜਾਂਚ ਕਰਨੀ ਵੀ ਬੰਦਾ ਸਾਡੇ ਪਿੰਡ ਦਾ ਹੈ ਜੀ ਦੂਸਰੇ ਨੰਬਰ 'ਤੇ ਕੋਈ ਸਰਕਾਰੀ ਪ੍ਰੋਪਰਟੀ ਆ ਪਈ ਹੈ ਜੀ ਉਹਨੂੰ ਕੋਈ ਵੀ ਕੋਈ ਕਬਜ਼ਾ ਕਰਦਾ ਗਲਤ ਕਰਦਾ ਸਾਨੂੰ ਦੱਸਣਾ ਪੈਂਦਾ ਜੀ ਵੀ ਭਾਈ ਤੂੰ ਕਬਜ਼ਾ ਕਰ ਰਿਹਾ ਕਿਹਨਾਂ ਨੂੰ ਦੱਸਦੇ ਹੋ ਅਸੀਂ ਸਰਕਾਰ ਨੂੰ ਦੱਸਦੇ ਹਾਂ ਜੀ ਤਹਿਸੀਲਦਾਰ ਸਭ ਕੋਲ ਦੱਸਦੇ ਹਾਂ ਜਾ ਕੇ ਇੱਕ ਹੋਰ ਤੁਹਾਡੇ ਕੋਲੋਂ ਜਾਣਕਾਰੀ ਲੈਣਾ ਚਾਹੁੰਦਾ ਸੀਗਾ ਜਿਵੇਂ ਬੀਜੇਪੀ ਸਰਕਾਰ ਨੇ 3 ਬਿੱਲ ਪਾਸ ਕੀਤੇ ਨੇ ਕਿਸਾਨਾਂ ਪ੍ਰਤੀ ਉਹਨਾਂ ਬਾਰੇ ਕੁਛ ਕਹਿਣਾ ਚਾਹੋਗੇ ਬੀਜੇਪੀ ਨੇ ਜੀ ਬਹੁਤ ਕਾਲੇ ਕਾਨੂੰਨ ਕੀਤੇ ਆ ਜੀ ਉਹਨਾਂ ਨੇ ਪਾਸ ਬਹੁਤ ਨੁਕਸਾਨ ਹੋਊਗਾ ਜੀ ਇਸ ਗੱਲ ਦਾ ਬੀਜੇਪੀ ਨੇ ਇਹ ਤਾਂ ਦੇਖਿਆ ਨਹੀਂ ਗਾ ਵੀ ਕਿਸਾਨਾਂ ਲਈ ਚੰਗਾ ਜਾਂ ਮਾੜਾ ਉਹਨੇ ਪਾਸ ਕਰਦੇ ਜੀ ਬਹੁਤ ਮਾੜੀ ਗੱਲਾਂ ਕਰਨੀ ਨਹੀਂ ਚਾਹੀਦੀ ਜੀ ਜਿਵੇਂ ਹਰਿਆਣਾ ਸਰਕਾਰ ਲਗਭਗ 3500 ਰੁਪਏ ਮਾਣ ਭੱਤਾ ਦੇ ਰਹੀ ਹੈ ਕੀ ਪੰਜਾਬ ਸਰਕਾਰ ਵੀ ਉਸਦੇ ਮੁਕਾਬਲੇ ਦੇ ਰਹੀ ਹੈ ਨਹੀਂ ਜੀ ਪੰਜਾਬ ਸਰਕਾਰ ਦਾ ਤਾਂ ਸਿਰਫ 1500 ਰੁਪਈਆ ਪੈਂਦਾ ਜੀ 2 ਮਹੀਨੇ ਬਾਅਦ ਪੈ ਜੇ ਨਾ ਪੈ ਜੇ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਜੀ ਘੱਟੋ ਘੱਟ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਮੈਂ ਅਪੀਲ ਕਰਦਾ ਜੀ ਘੱਟੋ 3500 ਰੁਪਏ ਦੇ ਬਰਾਬਰ ਤਾਂ ਕਰ ਦੇਣ ਜੀ ਅਤੇ ਬਾਕੀ ਸਾਨੂੰ ਤਹਿਸੀਲ ਦੇ ਵਿੱਚ ਇੱਕ ਕਮਰਾ ਬੈਠਣ ਲਈ ਚਾਹੀਦਾ ਜੀ ਨੰਬੜਦਾਰਾਂ ਨੂੰ ਉੱਥੇ ਜਦੋਂ ਅਸੀਂ ਕੋਈ ਕੰਮ ਜਾਂਦੇ ਹਾਂ ਉਹ ਸਾਰਾ ਦਿਨ ਬੈਠਣਾ ਪੈਂਦਾ ਨਾ ਗਰਮੀ ਹੁੰਦੀ ਹੈ ਪੱਖੇ ਨਹੀਂ ਕੋਈ ਹੋਰ ਨਹੀਂ ਬੈਠਾ ਰਹਿਣਾ ਪੈਂਦਾ ਜੀ ਅਤੇ ਦੂਸਰੇ ਨੰਬਰ 'ਤੇ ਜੀ ਟੋਲ ਟੈਕਸ ਮਾਫ਼ ਚਾਹੀਦਾ ਲੰਬੜਦਾਰ ਨੂੰ ਜੀ ਰੋਜ਼ ਜਾਣਾ ਅਤੇ ਤੀਸਰੇ ਨੰਬਰ 'ਤੇ ਬੱਸ ਦਾ ਕਿਰਾਇਆ ਮਾਫ਼ ਹੋਣਾ ਚਾਹੀਦਾ ਜੀ